जिदा नंबर एक है वो कुछ दिन बाद शायद तीन नंबर तीन बन जाए, तीन तो सत्त बन जाए, सत्त तो ग्यारह बन जाए, वो चेंज करता रहता है अपने आप नूं। ये सारे ही पिंडां दे पंच सरपंच पंचायत समिति मैंबर जिला परिषद मैंबर जिहड़े सीगे उन्हां दे नाल सी एम साहब दा इंटरैक्शन सीगा ते जिहड़े हेल्थ डिपार्टमेंट दे एक्सपर्ट सीगे पंचायत मंत्री जी सीगे उन्हां ने जिहड़े दिशा निर्देश ये कोरोना दी बीमारी चल रही उहदे बारे जानकारी दित्ती ते उन्हां दे जिहड़े कोई सवाल सीगे उहदी हेल्थ एक्सपर्ट्स ने उन्हां दे जवाब दित्ते। तैयार सी लेकिन आपां 90,000 दा टेस्ट हो जांदा सी, 95,000, 100, एक बार 140, 1,40,000 मिल गया जनवरी दे महीने च पहुंचिया, नहीं तो फिर थले उत्थे 90 थे लगाउंदे नहीं से। हुण उल्टा वो काम हो गया, हुण सारे लगाउणा चाहुंदे ने लेकिन वैक्सीन नहीं है। सो वैक्सीन दी असीं हुण प्रबंध कर रहे हैं, पूरी साडी पूरी एडमिनिस्ट्रेशन लगी हुई है इस काम च ये करन वास्ते और नाले ऑक्सीजन वास्ते। हुण ऑक्सीजन दी तुहानूं अज तिरुपति जी ने दस्सिया है, बलबीर जी ने दस्सिया, नाले थोनू डॉक्टर तलवार साहब ने दस्सिया। देखो गल है, बलबीर जी मैंने कहानी दस रहे से कि उत्थे गए से रामपुरे फूल और उत्थे पूछा कि फलाना बंदा कितने, वो कहते जी वो मंजे पिया, उन्होंने टाइफॉइड हो गया। तो ये कहते उन्होंने बुलाओ तो सही, उन्होंने बुला बुलू के डॉक्टर भेज के उन्होंने टेस्ट कराया, टाइफॉइड नहीं सी, सी करोना। आ जड़िया गल्ला ने ना कि जे आप अपने आप ही आप डॉक्टर बन जाते हैं, तिरुपति जी ने दसिया आप कैसे डॉक्टर बन सकते हैं। अगर सानू कोई कोई चीज़ होए, कोई साड़ा सिर दर्द करे, साड़ा गला खराब होए, साड़ा जुकाम होए, साड़ा छाती दे दर्द है, बदन दर्द है, तो जाओ अपने डॉक्टर को, अपने हेल्थ वेलफेयर सेंटर अपने को। इस वे 2046 अपने को वैलनेस और हेल्थ सेंटर ने, 800 होर बन रहे ने हुण, उत्थे जाओ उन्होंने दिखाओ, उन्होंने टेस्ट करवाओ और उन्होंने पता लगो। ए तो नहीं आप सारे अपने आप डॉक्टर बन जाइए, कैसे बन सकते हैं। हम ए नतीजा ये है जो डॉक्टर तलवार ने तुम दसिया, तीन किस्म के स्टेज होंगे ने इस बीमारी च, L1, Level 1, Level 2, Level 3, तीन किस्म के। लेवल वन तो जो कोई पता लग जाए कि मैनू बीमारी है कोरोना की और फतेह किट लै जाता है, अपने घर घर जाके दवाइया शुरू कर देता है और उत्थे अपना आराम कर देता है और राजी हो जाता है। लेवल टू जो बढ़ जाती है कुछ और वह फिर हस्पताल जाते हैं और पता लगता है कि लेवल टू च है कितने कितने ऑक्सीजन की लड़ पी है, नहीं तो हस्पताल की लड़ जरूर पैंती है, नहीं लेवल वन च घर च, लेवल टू हॉस्पिटल च। पर लेकिन साढ़े पंजाब आप उदों जब अखीरला दिन आ जाता है साढ़ा, हम थोड़ा पता है लेवल टू मेरे को इस वे 64% मेरे बैड भरे हुए हैं, लेकिन लेवल थ्री 85%, क्योंकि आप जाते बहुत लेट है और जब तुम जाने हो फिर ऑक्सीजन भी और फिर मशीन आप आ लो, आंकड़े लो मेरे इतों लो ऑक्सीजन से। अज का दिन जेडी अज की रिपोर्ट आई है कल शाम 7 बजे तक 9,936 बंदे मेरे ऑक्सीजन ने पंजाब के, 419 वेंटिलेटर के उपर ने, एक कोई अच्छी गल है। नवे तो आए ने जिहड़े हुण घट रहे हैं कम, जिथे पहला 9,000 के उपर चढ़ गया सी, अज मेरे 6,947 नवे केस ने, तो घट रहा कम, कंट्रोल आ रहा, कंट्रोल तुसी कर रहे हो, असीं कर रहे, सारे कर रहे हैं और इहदे नाल वो कंट्रोल हो रहा है। लेकिन जिहड़े जांदे ने वह जांदे ने लेट और ऑक्सीजन लैवल दे बढ़ रहे हो सी। ये काम आपां अपनी पंजाबियों की आदत है हर वेले, ये कोई नवी चीज़ नहीं, अखीरले दम से जाके आप इतने जाके अपने डॉक्टर को जाने। मैं बेनती करता है थोनू और मैं करता है और 14 महीने तो मैं कर रहा हूँ कि मेहरबानी करो, अपने परिवारों को बचाओ, अपने बच्चों को बचाओ, घर वालों को बचाओ, गुआंढियों को बचाओ, पिंड बचाओ, मोहल्ले बचाओ, जाओ जदों भी कोई गल होंदी है जाओ डॉक्टर को और अपना टेस्ट करवाओ, और अगर थोड़ा कोविड है अपना परिवार का भी टेस्ट कराओ और जाओ बाहर। पिछली बार शहर के बच्चे गल सी, हुण देखो शहर साढ़े बड़े काबू के आ गए ने, शहर ऐस कि नहीं शहर हो गए जी सैकेंड है, आ देखो तुम कितने हो लुधिया हूँ इतने जिते अमृतसर है, देखो ये 1200 से कुछ दिन पहला, हूँ नवे केस ने 427, लेकिन इधर पासे
ਜੋ ਪਿੰਡ ਨੇ ਸਾਡੇ ਔਰ ਫਿਰ ਜ਼ਿਆਦਾ ਜ਼ਿਲ੍ਹੇ ਪਿੰਡਾਂ ਨੇ, ਬਰਨਾਲੇ 'ਚ 72, ਤਰਨ ਤਾਰਨ 83 ਨਵੇਂ ਕੇਸ, ਫਤਿਹਗੜ੍ਹ ਸਾਹਿਬ 98, ਇਹ ਵੱਧ ਰਿਹਾ, ਪਿੰਡਾਂ ਦੇ ਵਿੱਚ ਵੱਧ ਰਿਹਾ ਔਰ ਸ਼ਹਿਰਾਂ ਦੇ ਵਿੱਚ ਘੱਟ ਰਿਹਾ। ਇਸ ਕਰਕੇ ਇਹ ਕਹਿਣਾ, ਕੁਛ ਕਹਿੰਦੇ ਹੁੰਦੇ ਸੀ ਲੋਕ ਕਿ ਅਮੀਰਾਂ ਦੀ ਹੈ ਜੀ ਇਹ ਤਾਂ ਸਿਰਫ ਸ਼ਹਿਰਾਂ ਦੇ ਵਿੱਚ ਬਿਮਾਰੀ ਹੋ ਗਈ, ਇਹ ਬਿਮਾਰੀ ਨਾ ਕੋਈ ਅਮੀਰ ਗਰੀਬ ਦਾ ਕੋਈ ਇੱਥੇ ਨਹੀਂ ਦੇਖਦੇ, ਇਹ ਤਾਂ ਜਿਹੜੇ ਪਕੜ ਸਕਦੀ ਉਹਨੂੰ ਪਕੜ ਲੈਂਦੀ ਹੈ ਔਰ ਇਹਦਾ ਸਾਹਮਣਾ ਕਰਨਾ ਸਾਡਾ ਕੰਮ ਹੈ। ਇਹ ਆਪਾਂ ਦੇਖ ਨਹੀਂ ਸਕਦੇ ਕਿ ਕੌਣ ਹੈ ਸਾਡਾ ਦੁਸ਼ਮਣ, ਅਗਰ ਪਾਕਿਸਤਾਨ ਨਾਲ ਜੰਗ ਹੋਏ ਜਾਂ ਚੀਨ ਨਾਲ ਜੰਗ ਹੋਏ, ਸਾਨੂੰ ਪਤਾ ਇੱਥੇ ਚੀਨੀ ਬੈਠਾ ਹੈ, ਇੱਥੇ ਪਾਕਿਸਤਾਨੀ ਬੈਠਾ ਹੈ, ਇੱਥੇ ਤਾਂ ਤੁਹਾਡਾ ਇਹ ਜਿਹੜਾ ਦੁਸ਼ਮਣ ਹੈ ਤਾਂ ਘੁੰਮ ਰਿਹਾ ਸਾਰੇ ਕਿਤੇ, ਆਪਾਂ ਦੇਖ ਨਹੀਂ ਸਕਦੇ ਇਸਨੂੰ। ਇਸ ਕਰਕੇ ਆਪਾਂ ਨੂੰ ਆਪਣੇ ਤੌਰ 'ਤੇ ਆਪਣੇ ਕਦਮ ਚੱਕਣੇ ਪੈਣਗੇ। ਅਗਰ ਡਾਕਟਰ ਸਾਹਿਬ ਕਹਿੰਦੇ ਨੇ ਅਤੇ ਮੂੰਹ 'ਤੇ ਨੱਕ ਆਪਣਾ ਟਕੋ ਤਾਂ ਮੂੰਹ 'ਤੇ ਨੱਕ ਟਕੋ, ਸਿਰਫ ਮੂੰਹ ਨਹੀਂ ਨੱਕ ਵੀ ਸਭ ਕੁਛ ਟਕੋ, ਹੱਥ ਧੋਣੇ ਨੇ ਤਾਂ ਹੱਥ ਧੋ, ਫਿਰ ਤੁਸੀਂ ਇਹ ਡਿਸਇਨਫੈਕਟੈਂਟ ਲਾਉਣੇ ਨੇ ਹੱਥਾਂ ਨੂੰ, ਇਹਦੇ ਵਿੱਚ ਜਦੇ ਕਦੇ ਕਿਸੇ ਕਦੇ ਚਲੇ ਗਏ ਉਹ ਵੀ ਲਾਓ, ਫਿਰ ਤੁਸੀਂ ਜਾਣਾ ਆਪਣਾ ਸੋਸ਼ਲ ਡਿਸਟੈਂਸਿੰਗ ਰੱਖੋ। ਇਹ ਸਾਰੀਆਂ ਗੱਲਾਂ ਨੇ ਜੋ ਡਾਕਟਰਾਂ ਨੇ ਮਾਹਰਾਂ ਨੇ ਦੁਨੀਆ ਤੋਂ ਦੱਸੀਆਂ ਨੇ, ਆਪਾਂ ਕਿਉਂ ਨਹੀਂ ਇਸ ਨੂੰ ਇਹਦਾ ਕਰ ਸਕਦੇ ਪਏ। ਤਾਂ ਇਹ ਮੇਰੀ ਬੇਨਤੀ ਹੈ ਤੁਹਾਨੂੰ ਦੱਸਣ ਦੀ ਕਿ ਇੱਥੇ ਹਾਲਾਤ ਅੱਛੇ ਨਹੀਂ, ਆਪਾਂ ਨੇ ਕਈ ਚੀਜ਼ਾਂ ਕਰਨੀਆਂ ਪੈਣਗੀਆਂ ਔਰ ਮੈਨੂੰ ਡਰ ਹੈ। ਕਿ 13,000 ਪਿੰਡ ਨੇ ਆਪਣੇ, ਆਬਾਦੀ ਬਹੁਤ ਜ਼ਿਆਦਾ ਆਪਣੀ, ਹੁਣ 3 ਕਰੋੜ ਦੀ ਆਬਾਦੀ ਹੈ ਪੰਜਾਬ ਦੀ, 3 ਕਰੋੜ ਲੋਕਾਂ ਦੇ ਵਿੱਚੋਂ ਅਗਰ ਇਹ ਗੱਲ ਵਧਣ ਲੱਗੀ ਤਾਂ ਫਿਰ ਕਾਬੂ ਕਿਵੇਂ ਕਰਾਂਗੇ ਆਪਾਂ? ਇਹ ਕਾਬੂ ਕੋਈ ਨਹੀਂ ਲੜ ਸਕਦਾ, ਇਹ ਇੱਕ ਬੰਦਾ ਨਹੀਂ ਲੜ ਸਕਦਾ। ਕਿਸੇ ਨੇ ਕਿਹਾ ਜਿਹਾ ਕੰਮ ਕੀਤਾ, ਚੀਫ ਮਿਨਿਸਟਰ ਕੀ ਕਰ ਸਕਦਾ? ਚੀਫ ਮਿਨਿਸਟਰ ਕੁਛ ਨਹੀਂ ਕਰ ਸਕਦਾ, ਇਹ ਟੀਮ ਐਫਰਟ ਹੈ। ਹਾਕੀ ਦੇ ਵਿੱਚ ਜਾਂ ਫੁੱਟਬਾਲ ਦੇ ਵਿੱਚ ਜਾਂ ਕ੍ਰਿਕਟ ਦੇ ਵਿੱਚ ਕੈਪਟਨ ਕਰ ਸਕਦਾ ਕੁਛ? ਜਦ ਤਾਈਂ ਉਹਦੇ 10 ਬੰਦੇ ਨਾਲ ਨਾ ਉਹਦੇ ਟੀਮ ਦੇ ਵਿੱਚ ਹੋਣ। ਮੇਰੇ ਇਸ ਨੂੰ ਅਗਰ ਆਪਾਂ ਨੇ ਸਾਹਮਣੇ ਸਾਰੇ ਮੇਰੇ ਅਫਸਰ, ਸਾਰੇ ਮਿਨਿਸਟਰ ਸਾਹਿਬਾਨ, ਸਾਰੇ ਮੇਰੇ MLA ਸਾਹਿਬਾਨ, ਸਾਰੇ ਤੁਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ, ਇਕੱਲੇ ਇਕੱਲਾ ਸਰਪੰਚ, ਪੰਚ, ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਕੋਈ ਵੀ ਹੋਏ ਔਰ ਜਿਹੜਾ ਕੋਈ ਵੀ ਕੁਛ ਨਹੀਂ, ਉਹਦੀ ਵੀ ਜ਼ਿੰਮੇਵਾਰੀ ਬਣਨੀ ਹੈ ਕਿ ਆਪਣੇ ਪਿੰਡ ਨੂੰ, ਆਪਣੇ ਘਰ ਨੂੰ ਬਚਾਉਣਾ। ਅਗਰ ਤੁਸੀਂ ਇਹ ਕਰੋਗੇ ਨਾ, ਫਿਰ ਆਪਾਂ ਇਸ ਨੂੰ ਕਾਬੂ ਕਰ ਸਕਦੇ ਹਾਂ। ਅਗਰ ਆਪਾਂ ਐਂ ਛੱਡ ਦੇਵਾਂਗੇ, ਇਹ ਗੱਲ ਫੈਲਦੀ ਜਾਊਗੀ ਔਰ ਕਿਸੇ ਦੇ ਵਾਸਤੇ ਬਣ। ਦੇਖਦੇ ਨਹੀਂ ਆਪਾਂ ਟੈਲੀਵਿਜ਼ਨ 'ਤੇ ਕੀ ਹੋ ਰਿਹਾ ਉੱਤਰ ਪ੍ਰਦੇਸ਼ ਦੇ ਵਿੱਚ? ਲਾਸ਼ਾਂ ਨਦੀ ਦੇ ਵਿੱਚ ਸਿੱਟੀਆਂ ਜਾ ਰਹੀਆਂ ਨੇ, ਛੋਟੇ ਛੋਟੇ ਜਿੱਥੇ ਦਬਾਉਂਦੇ ਨੇ ਥੋੜ੍ਹਾ ਜਿਹਾ ਮਿੱਟੀ 'ਚ ਪਾਸੀ ਕਰਕੇ ਉੱਥੇ ਦਬਾ ਦਿੰਦੇ ਨੇ ਲੋਕਾਂ ਨੂੰ, ਜਗ੍ਹਾ ਨਹੀਂ ਹੈ ਇੱਥੇ। ਆਪਾਂ ਪੰਜਾਬ 'ਚ ਇਹ ਨਹੀਂ ਹੋਣ ਦੇਣਾ, ਕਦੇ ਵੀ ਨਹੀਂ ਹੋਣ ਦੇਣਾ। ਔਰ ਉਹ ਜਦ ਤਾਂ ਇਕੱਲਾ ਪੰਜਾਬੀ ਇਸ ਗੱਲ ਦੇ ਨਾਲ ਸਾਡੇ ਨਾਲ ਇਸ 'ਚ ਲੱਗੇਗਾ ਨਹੀਂ, ਆਪਾਂ ਸਾਰੇ ਇੱਕ ਪਰਿਵਾਰ ਆਪਣੇ ਆਪ ਨੂੰ ਸਮਝ ਕੇ ਲੱਗਾਂਗੇ ਨਹੀਂ, ਇੱਕ ਦੂਜੇ ਨੂੰ ਬਚਾਉਣ ਵਾਸਤੇ ਇਹ ਆਪਾਂ ਬਚਾ ਨਹੀਂ ਸਕਾਂਗੇ। ਤਾਂ ਮੈਂ ਤੁਹਾਨੂੰ ਅੱਜ ਇਹ ਬੇਨਤੀ ਕਰਨ ਆਇਆ, ਤਾਂ ਹੀ ਮੈਨੇ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਦੇ ਨਾਲ ਮੈਂ ਗੱਲ ਕਰਾਂ। ਤੁਸੀਂ ਵੀ ਸੋਚਦੇ ਹੋਵੋਗੇ ਕਿ ਕਿਉਂ ਸਾਨੂੰ ਬੁਲਾਇਆ, ਇਕੱਠੇ ਕੀਤਾ, ਇਸ ਕਰਕੇ ਕਿ ਆਪਾਂ ਨੂੰ ਇਹ ਗੱਲਾਂ ਆਪਾਂ ਨੂੰ ਦੇਖਣੀਆਂ ਪੈਣਗੀਆਂ ਕਿ ਆਪਾਂ ਕੀ ਕਰ ਸਕਦੇ ਹਾਂ। ਪਹਿਲਾਂ ਤਾਂ ਆਪਣੇ ਪਿੰਡਾਂ ਦੇ ਵਿੱਚ ਠੀਕ ਰਿਪੇਅਰ ਹੈ, ਪਿਛਲੀ ਵਾਰ ਕਰਦੇ ਸੀ ਤੁਸੀਂ ਔਰ ਕਾਬੂ ਹੋ ਗਿਆ ਸੀ ਪਿੰਡ, ਪਿੰਡਾਂ 'ਚ ਦੱਸੋ ਕਿੰਨੀਆਂ ਬਿਮਾਰੀ ਆਈ ਸੀ, ਬਹੁਤ ਘੱਟ ਆਈ ਸੀ। ਹੁਣ ਤੁਸੀਂ ਠੀਕ ਰਿਪੇਅਰ ਛੱਡਤੇ, ਲੋਕਾਂ ਨੂੰ ਆਉਣ ਦੇਣਾ। ਜਿਹੜਾ ਕਿਸੇ ਆਪ ਅਗਰ ਕੋਈ ਪਿੰਡ ਵਾਲੇ ਨੂੰ ਬਿਮਾਰੀ ਹੈ ਉਹਦਾ ਤਾਂ ਇਲਾਜ ਕਰਾਓ, ਅਗਰ ਕੋਈ ਬਾਹਰੋਂ ਆ ਕੇ ਬਿਮਾਰੀ ਲਿਆਉਂਦਾ ਵਿੱਚ ਉਹਨੂੰ ਰੋਕੋ ਔਰ ਕਹੋ ਭਾਈ ਜਦ ਤਾਈਂ ਤੂੰ ਆਪਣਾ ਠੀਕ ਨਹੀਂ ਕਰਾਏਗਾ ਅਸੀਂ ਤੇਰੇ ਸਾਡੇ ਪਿੰਡ ਵਿੱਚ ਤੁਸੀਂ ਆਉਂਦੇ ਨਾ, ਸਾਡੇ ਪਿੰਡ ਨੂੰ ਤੁਸੀਂ ਖਰਾਬ ਕਰੋਗੇ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਇਸ ਜੋ ਮੈਂ ਬੋਲ ਰਿਹਾ ਤੁਹਾਡੇ ਨਾਲ, 4,000 ਜਗ੍ਹਾ ਦੇ ਵਿੱਚ ਇਹ ਸਕਰੀਨਾਂ ਲੱਗੀਆਂ ਨੇ ਔਰ ਤਕਰੀਬਨ 20,000 ਬੰਦੇ ਅੱਜ ਇਸ ਨੂੰ ਦੇਖ ਰਹੇ ਨੇ, 20,000 ਬੰਦੇ ਹਰ ਪਿੰਡੋਂ। ਤਾਂ ਇਹ ਜਿਹੜਾ ਸੁਨੇਹਾ ਹੈ ਸਾਡਾ ਸਾਰਿਆਂ ਦਾ, ਡਾਕਟਰ ਤਲਵਾਰ ਦਾ ਅਤੇ ਫਿਰ ਬਾਜਵਾ ਜੀ ਦਾ, ਬਲਬੀਰ ਜੀ ਆਪਣੇ ਹੈਲਥ ਮਿਨਿਸਟਰ ਸਾਹਿਬ ਦਾ, ਚੀਫ ਸੈਕਟਰੀ ਸਾਹਿਬਾਂ ਦਾ, ਸਾਰਿਆਂ ਨੇ ਜਿਹਨਾਂ ਨੇ ਗੱਲਾਂ ਕੀਤੀਆਂ। ਮੈਂ ਕਿਹਾ ਇਹ ਤੁਸੀਂ ਆਪਣੇ ਪਿੰਡਾਂ ਜਾ ਕੇ ਲੋਕਾਂ ਨੂੰ ਦੱਸੋ ਕਿ ਇਹ ਆਪਾਂ ਨੇ ਹੈ, ਥੋੜ੍ਹੀ ਹਿੰਮਤ ਹੋਏਗੀ। ਹੁਣ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਔਰ ਦੇਖਿਆ ਮੈਂ ਦੇਖਿਆ ਨੇ ਕਿੰਨੇ ਤੁਹਾਡੇ ਪੜ੍ਹੇ ਲਿਖੇ ਲੋਕ ਨੇ ਜੋ ਜਿਸ ਤਰੀਕੇ ਨਾਲ ਸਾਡੇ ਪੰਚ ਔਰ ਸਰਪੰਚ ਹੁਣ ਨੇ, ਕੋਈ ਕਾਰਨ ਨਹੀਂ ਕਿ ਉਹ ਜਾ ਕੇ ਸਮਝਾਉਣ ਨਾ ਸਕਣ ਆਪਣੇ ਪਿੰਡ ਨੂੰ। ਜ਼ਰੂਰ ਸਮਝਾਓ ਔਰ ਉਹਨਾਂ ਨੂੰ ਦੱਸੋ ਕਿ ਇਹ ਜੰਗ ਆਪਣੇ ਪਿੰਡ ਦਾ ਨਹੀਂ, ਆਪਣੇ ਸੂਬੇ ਦਾ ਨਹੀਂ, ਇਹ ਪੂਰੇ ਹਿੰਦੁਸਤਾਨ ਦਾ, ਪੂਰੀ ਦੁਨੀਆ ਦਾ ਜੰਗ ਹੈ। ਔਰ ਆਪਾਂ ਪੰਜਾਬੀ ਦਿਖਾ ਦਈਏ ਦੁਨੀਆ ਨੂੰ ਕਿ ਅਸੀਂ ਕਿਸ ਤਰੀਕੇ ਨਾਲ ਇਹ ਜੰਗ ਲੜਦੇ ਹਾਂ। ਆਪਾਂ ਲੜਦੇ ਆਏ ਹਾਂ, ਕਿਹੜੇ ਜੰਗ 'ਚ ਨਹੀਂ ਲੜੇ? 2 ਜੰਗ ਤਾਂ ਮੈਂ ਦੇਖੇ ਨੇ,
1965 ਦਾ ਜੰਗ ਪਾਕਿਸਤਾਨ ਦੇ ਨਾਲ ਔਰ ਉਸ ਤੋਂ ਪਹਿਲਾਂ ਜਿਹੜਾ ਇਹ ਇਹ ਸਪਟੈਂਬਰ 'ਚ ਹੋਇਆ ਸੀ ਇੱਕ ਪਹਿਲਾਂ ਅਪ੍ਰੈਲ ਦੇ ਵਿੱਚ ਵੀ ਹੋਇਆ ਸੀ ਕਾਰਗਿਲ ਦੇ ਵਿੱਚ ਔਰ ਕੱਛ ਦੇ ਵਿੱਚ ਉਹ ਮੈਂ ਆਪਣੇ ਦੇਖੇ ਨੇ ਕਿੰਨੇ ਔਰ ਤੁਸੀਂ ਮੇਰਾ ਖਿਆਲ ਪਿੰਡਾਂ 'ਚ ਬੈਠੇ ਇੱਕ ਸਰਵਿਸਮੈਨ ਕਿਹੜੇ ਜੰਗ ਨਹੀਂ ਤੁਸੀਂ ਦੇਖੇ ਕਾਰਗਿਲ ਤੋਂ ਆਏ ਹੋਏ ਹੋ ਤੁਸੀਂ ਤੁਸੀਂ ਇੱਥੇ ਚੀਨ ਦਾ ਜੰਗ ਲੜਿਆ ਪਾਕਿਸਤਾਨ ਦੇ ਨਾਲ ਦੋ ਲੜੇ ਬੰਗਲਾਦੇਸ਼ ਦਾ ਲੜਿਆ ਇੱਥੇ ਲੜਿਓ ਇਹ ਸਭ ਕੁਝ ਜ਼ਿਆਦਾ ਆਪਾਂ ਲੜ ਸਕਦੇ ਉਹਨਾਂ ਨਾਲ ਤਾਂ ਆਪਾਂ ਇੱਥੇ ਆਪਣੇ ਪਿੰਡ ਦੇ ਵਿੱਚ ਨਹੀਂ ਇਸ ਬਿਮਾਰੀ ਨਾਲ ਲੜ ਸਕਦੇ ਤੁਸੀਂ ਹਰ ਪਿੰਡ ਵਿੱਚ ਮੇਰਾ ਖਿਆਲ ਪਤਾ ਨਹੀਂ ਆਪਣੇ ਸੈਂਕੜੇ ਇੱਥੇ ਐਕਸ ਸਰਵਿਸਮੈਨ ਬੈਠੇ ਹੋਣੇ ਆ ਮੇਰੇ ਵੀਰ ਜੋ ਮੇਰੇ ਨਾਲ ਅਸੀਂ ਇਕੱਠੇ ਰਹੇ ਹਾਂ ਜੋ ਆਪਾਂ ਆਹ ਦੇਖੋ ਮੇਰੀ ਪੱਗ ਵੀ ਅੱਜ ਆਪਣੀ ਪਲਟਨ ਦੀ ਪੱਗ ਹੈ ਮੇਰੀ ਰੈਜੀਮੈਂਟ 'ਚ ਪੱਗ ਹੈ ਮੈਂ ਸਿੱਖ ਰੈਜੀਮੈਂਟ ਦਾ ਵਿੱਚ ਹੁੰਦਾ ਸੀ ਔਰ ਮੈਂ ਕੋਈ ਦੱਸੋ ਕਿੰਨੇ ਇੱਥੇ ਸਿੱਖ ਰੈਜੀਮੈਂਟ 'ਤੇ ਇੱਥੇ ਬੈਠੇ ਹੋ ਸੁਣ ਰਹੇ ਹੋ ਮੇਰੀ ਗੱਲ ਤੁਸੀਂ ਆਪਣੇ ਮੋਢਿਆਂ 'ਤੇ ਭਾਰ ਚੱਕੋ ਸਾਰੇ ਮੇਰੇ ਫੌਜੀ ਵੀਰ ਵੀ ਗਾਰਡੀਅਨ ਫੋਰ ਗਵਰਨੈਂਸ ਲੱਗੀ ਹੋਈ ਹੈ ਉਹ ਜਾ ਰਹੇ ਨੇ ਉੱਥੇ ਸਾਰੇ ਕਿਤੇ ਜਾ ਰਹੇ ਨੇ ਹਰ ਮਹਿਕਮੇ ਦੇ ਲੋਕ ਜਾ ਰਹੇ ਨੇ ਰੂਰਲ ਡਿਵੈਲਪਮੈਂਟ 'ਤੇ ਲੱਗੇ ਨੇ ਹੈਲਥ ਮਹਿਕਮਾ ਲੱਗਿਆ ਐਗਰੀਕਲਚਰ ਮਹਿਕਮਾ ਲੱਗਿਆ ਸਾਰੇ ਮਹਿਕਮੇ ਲੱਗੇ ਹੋਏ ਨੇ ਇਸ ਕੰਮ 'ਚ ਪੁਲਿਸ ਨੇ ਅੱਜ ਕਹਿਤਾ ਕਿ ਅਸੀਂ ਕਿਸੇ ਨੂੰ ਮੈਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕੁਛ ਭੁੱਖਾ ਨਹੀਂ ਸਹੂਗਾ ਉਹਨਾਂ ਨੇ ਹੈਲਪਲਾਈਨ ਦੇ ਦਿੱਤੀ ਕਿ ਜਿਹਨੂੰ ਕਿਤੇ ਕੋਈ ਬਿਮਾਰ ਹੈ ਔਰ ਉਹਦੇ ਕੋਲ ਰੋਟੀ ਨਹੀਂ ਸਾਨੂੰ ਟੈਲੀਫੋਨ ਕਰੋ ਅੱਧੇ ਘੰਟੇ 'ਚੋਂ ਅਸੀਂ ਤੁਹਾਨੂੰ ਪੱਕੀ ਰੋਟੀ ਤੁਹਾਨੂੰ ਪਹੁੰਚਾ ਦਾਂਗੇ ਫਤਿਹ ਕਿੱਟ ਦਿੱਤੇ ਨੇ ਕਿ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਅਗਰ ਤੁਸੀਂ ਪੋਜ਼ਿਟਿਵ ਹੋ ਸਟੇਜ 1 ਦੇ ਵਿੱਚੋਂ ਲੈਵਲ 1 ਦੇ ਵਿੱਚੋਂ ਆਪਣੇ ਘਰ 'ਚ ਜਾਓ ਫਤਿਹ ਕਿੱਟ ਤੁਹਾਨੂੰ ਮਿਲ ਜੂਗਾ ਬਿਮਾਰੀ ਦਾ ਕੀ ਦਵਾਈ ਲੈਣੀ ਹੈ ਕੈਸੇ ਲੈਣੀ ਹੈ ਸਾਰਾ ਕਾਗਜ਼ ਵਿੱਚ ਹੈ ਕੋਈ ਬੰਦਾ ਆਊਗਾ ਜਿਹੜਾ ਤੁਹਾਨੂੰ ਦੇਊਗਾ ਔਰ ਉਹ ਸਮਝਾਊਗਾ ਵੀ ਤੁਹਾਨੂੰ ਉਹ ਤੁਸੀਂ ਲਓ ਜਿਹੜੇ ਅੱਜ ਸਾਡੇ ਦਿਹਾੜੀਦਾਰ ਨੇ ਵਿਚਾਰੇ ਗਰੀਬ ਉਹਨਾਂ ਵਾਸਤੇ ਅਸੀਂ ਰੋਟੀ ਦੇ ਥੈਲੀਆਂ ਬਣਾਈਆਂ ਨੇ ਕਿ 10 ਕਿਲੋ ਆਟਾ ਔਰ 2 ਕਿਲੋ ਚਨੇ ਔਰ 2 ਕਿਲੋ ਚੀਨੀ ਔਰ ਗਵਰਨਮੈਂਟ ਆਫ ਇੰਡੀਆ 10 ਕਿਲੋ ਹੋਰ ਦੇ ਰਹੀ ਹੈ ਔਰ ਤੁਸੀਂ ਅਗਰ ਅੱਜ ਤੁਸੀਂ ਦਿਹਾੜੀਦਾਰ ਮੈਂ ਪੁੱਛਣਾ ਕਈਆਂ ਨੂੰ ਮੈਂ ਪੁੱਛਿਆ ਕਿ ਭਾਈ ਤੁਸੀਂ ਕਰਾਉਂਦੇ ਕਿ ਨਹੀਂ ਟੈਸਟ ਕਹਿੰਦੇ ਸਾਹਿਬ ਅਗਰ ਅਸੀਂ ਟੈਸਟ ਕਰਾਈਏ ਨਾ ਔਰ ਅਸੀਂ ਸਾਨੂੰ ਇਹ ਇਹ ਬਿਮਾਰੀ ਲੱਗ ਜੇ ਤਾਂ ਸਾਨੂੰ ਅੰਦਰ ਕਮਰੇ 'ਚ ਕਰ ਦੇਣਗੇ ਬੱਚਿਆਂ ਨੂੰ ਰੋਟੀ ਖਵਾਉਣ ਖਵਾਉਣ ਵਾਸਤੇ ਜੋ ਖਵਾਉਂਦੇ ਆ ਉਹੀ ਖਵਾਉਂਦੇ ਆ ਔਰ ਤਾਂ ਹੀ ਅਸੀਂ ਕਿਹਾ ਕਿ ਅਸੀਂ ਤੁਹਾਨੂੰ ਦਵਾਈ ਵੀ ਦੇਵਾਂਗੇ ਘਰ ਦੇ ਵਿੱਚ ਔਰ ਤੁਹਾਨੂੰ ਰੋਟੀ ਦਾ ਪ੍ਰਬੰਧ ਕਰ ਦਾਂਗੇ 21 ਦਿਨ ਵਾਸਤੇ ਤਾਂ ਕਿ ਤੁਸੀਂ ਅਗਰ ਅਗਰ ਤੁਸੀਂ ਉਹ ਤੁਹਾਡੀ ਘਰ ਵਾਲੀ ਹੈ ਔਰ ਨਾਲੇ ਤੁਹਾਡੇ 4 ਬੱਚੇ ਨੇ ਤਾਂ ਅਸੀਂ 6 ਬੈਗ ਦੇਵਾਂਗੇ ਤੁਹਾਨੂੰ ਹਰ ਬੱਚੇ ਵਾਸਤੇ ਔਰ ਹਰ ਬੰਦ ਕੇ 1-1 ਬੈਗ ਤਾਂ ਕਿ ਤੁਸੀਂ 21 ਦਿਨ ਆਪਣਾ ਪੂਰਾ ਕਰਾ ਸਕੋ ਆਪਣੀ ਕੁਆਰੰਟੀਨ ਦਾ ਔਰ ਫਿਰ ਆ ਕੇ ਤੁਸੀਂ ਆਪਣਾ ਕੰਮ ਕਰ ਲਓ ਇਹ ਅਸੀਂ ਆਪਣੇ ਤੌਰ 'ਤੇ ਕਰ ਰਹੇ ਹਾਂ ਔਰ ਸਾਡੀ ਡਿਊਟੀ ਬਣਦੀ ਹੈ ਔਰ ਮੈਂ ਚਾਹੁੰਦਾ ਕਿ ਜਿਹੜੇ ਵੀ ਗਰੀਬ ਹੈ ਤੁਸੀਂ ਬੇਟਾ ਮੇਰੀ ਬੇਟੀ ਉਹ ਜੋ ਹੈ ਤੁਸੀਂ ਡਰੋ ਨਾ ਕਿਸੇ ਗੱਲ ਤੋਂ ਜਿੱਥੇ ਕੋਈ ਟੈਸਟ ਕਰਾਉਂਦਾ ਹੈ ਕਰਾ ਟੈਸਟ ਥੋੜ੍ਹੀ ਦੇਖਭਾਲ ਕਰਨੀ ਸਾਡਾ ਕੰਮ ਹੈ ਔਰ ਅਸੀਂ ਤੁਹਾਨੂੰ ਕੁਛ ਨਹੀਂ ਮੈਂ ਪੰਜਾਬ ਦੇ ਵਿੱਚ ਇਹ ਬਿਮਾਰੀ ਨੂੰ ਖਤਮ ਕਰਕੇ ਛੱਡੂ ਔਰ ਕਿਸੇ ਨੂੰ ਇੱਥੇ ਭੁੱਖਾ ਨਹੀਂ ਰਹਿਣ ਦੇਣਾ ਮੈਂ ਇਹ 2 ਮੇਰੇ ਅੱਜ ਵਾਅਦੇ ਨੇ ਤੁਹਾਡੇ ਨਾਲ ਆਪਾਂ ਇਹ ਕਰਾਂਗੇ ਇਸ ਨੂੰ ਔਰ ਤੁਹਾਨੂੰ ਹਿੰਮਤ ਕਰਨੀ ਪਊਗੀ ਔਰ ਮੈਂ ਇੱਕ ਹੁਣ ਕਰਨਾ ਚਾਹੁੰਦਾ ਇੱਕ ਗੱਲ ਜਿਹੜਾ ਪਿੰਡ 100% ਵੈਕਸੀਨੇਸ਼ਨ ਕਰੂਗਾ ਉਹਨੂੰ ਮੈਂ 10 ਲੱਖ ਦਾ ਗ੍ਰਾਂਟ ਦੇਊਂਗਾ ਆਪਣੀ ਡਿਵੈਲਪਮੈਂਟ ਵਾਸਤੇ ਹੁਣ ਨੋਟ ਕਰ ਲਓ ਜਿੰਨੇ ਤੋਂ ਵੈਕਸੀਨ ਮੈਨੂੰ ਪਤਾ ਵੈਕਸੀਨੇਸ਼ਨ ਦਾ ਕੋਈ ਡਰ ਹੈ ਪਰ ਜਦ ਆਓ ਲੱਗ ਜਾਓ ਲਾਈਨਾਂ ਦੇ ਵਿੱਚ ਔਰ ਕਰਾ ਲਓ ਆਪਣੀ ਵੈਕਸੀਨੇਸ਼ਨ ਔਰ ਤੁਹਾਡੀ ਗ੍ਰਾਂਟ ਮੈਂ ਦੇ ਦੂੰਗਾ ਜੋ ਕੁਝ ਤੁਸੀਂ ਆਪਣੇ ਪਿੰਡ 'ਚ ਕਰਾਉਣਾ ਤੁਸੀਂ ਕਰਾ ਲਓ ਅੱਜ ਅਸੀਂ ਟੀਵੀ ਦੇ ਉੱਪਰ ਵੀ ਹੈ ਹੋਰ ਸੁਣਦੇ ਹੋਣੇ ਹੈ ਕਿ ਜਿਹੜੇ ਅੱਜ ਇਹ ਸਕਰੀਨਾਂ ਨੂੰ ਨਹੀਂ ਦੇਖ ਰਹੇ ਤੁਸੀਂ ਵੀ ਮੇਰੇ ਵੀਰ ਔਰ ਭੈਣੋ ਇਹ ਯਾਦ ਰੱਖੋ ਜੋ ਗੱਲਾਂ ਮੈਂ ਕਹੀਆਂ ਨੇ ਔਰ ਵੈਬਸਾਈਟਸ ਦੇ ਉੱਪਰ ਵੀ ਇਹ ਗੱਲ ਚੱਲਦੀ ਹੈ ਇਹ ਹੁਣ ਤੁਹਾਨੂੰ ਇਹ ਸਾਰਾ ਕੁਝ ਦੇਖਣਾ ਪਊ ਕਿ ਅੱਜ ਸਾਡੇ ਕੋਲ ਜੋ ਅਸੀਂ ਕਰਾਉਣਾ ਚਾਹੁੰਦੇ ਹਾਂ ਉਹਨਾਂ ਦੇ ਵਿੱਚ ਤੁਸੀਂ ਪੂਰਾ ਆਪਣਾ ਹਿੱਸਾ ਪਾਓਗੇ ਇਹਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਕਿ ਤੁਹਾਡੇ ਕੋਲ ਇਹ ਫਤਿਹ ਕਿੱਟਸ ਆਈਆਂ ਨੇ ਹੁਣ ਫਤਿਹ ਕਿੱਟਸ ਤੁਹਾਨੂੰ ਜਿਹੜੇ ਦੇਣਗੇ ਉਹ ਦੱਸਣਗੇ ਤੁਹਾਨੂੰ ਲੇਕਿਨ ਇਹਦੇ ਵਿੱਚ ਥਰਮੋਮੀਟਰ ਹੈ ਆਕਸੀਮੀਟਰ ਹੈ ਜਿਹੜਾ ਤੁਹਾਨੂੰ ਦੱਸਦਾ ਕਿ ਆਕਸੀਜਨ ਤੁਹਾਡੇ ਵਿੱਚ ਕਿੰਨਾ ਹੈ ਤੁਹਾਡੇ ਕੋਲ ਸਟੀਮਰ ਹੈ ਤੁਹਾਡੇ ਕੋਲ ਦਵਾਈਆਂ ਨੇ
ਤੁਹਾਡੇ ਕੋਲ ਆਯੁਰਵੈਦਿਕ ਮੈਡੀਸਿਨ ਦਵਾਈਆਂ ਵੀ ਨੇ ਔਰ ਇੰਸਟਰਕਸ਼ਨ ਵੀ ਨੇ ਕਿਤਾਬਾਂ ਕੈਸੇ 22 ਚੀਜ਼ਾਂ ਨੇ ਉਹਦੇ ਵਿੱਚ ਡੱਬੇ ਦੇ ਵਿੱਚ ਔਰ ਤੁਹਾਨੂੰ ਅਗਰ ਥੋੜ੍ਹਾ ਤੁਸੀਂ ਦੇਖਿਆ ਕਿ ਮੇਰਾ ਆਕਸੀਜਨ 94 ਤੋਂ ਘੱਟ ਹੈ ਤੁਸੀਂ ਇੱਕਦਮ ਆਪਣੇ ਵੈਲਨੈਸ ਸੈਂਟਰ ਹੈਲਥ ਸੈਂਟਰ ਜਿੱਥੇ ਡਾਕਟਰ ਬੈਠੇ ਉੱਥੇ ਜਾ ਕੇ ਉਹਨਾਂ ਨੂੰ ਮਿਲੋ ਇਹ ਤੁਹਾਨੂੰ ਕਰਨਾ ਪਊਗਾ ਔਰ ਮੈਂ ਆਸ ਕਰਦਾ ਕਿ ਆਪਾਂ ਬਿਲਕੁਲ ਇਸ ਗੱਲ ਨੂੰ ਚੰਗੀ ਤਰ੍ਹਾਂ ਕਰਾਵਾਂਗੇ ਇੱਕ ਪਾਸੇ ਜਿੱਥੇ ਤਾਈਂ 45 ਸਾਲ ਦੀ ਉਮਰ ਤੋਂ ਜ਼ਿਆਦਾ ਨੇ ਲੋਕ ਉਹਨਾਂ ਦਾ ਵੈਕਸੀਨੇਸ਼ਨ ਜੋ ਆ ਰਿਹਾ ਗਵਰਨਮੈਂਟ ਆਫ ਇੰਡੀਆ ਉਹ ਮੁਫਤ ਆ ਰਿਹਾ ਔਰ ਜੋ 18 ਔਰ 45 ਦਰਮਿਆਨ ਨੇ ਪੰਜਾਬ ਗਵਰਨਮੈਂਟ ਆਪਣੇ ਹੈਲਥ ਸੈਂਟਰਾਂ ਦੇ ਵਿੱਚ ਉਸਨੂੰ ਮੁਫਤ ਕਰੇਗਾ ਤਾਂ ਕਿ ਤੁਹਾਨੂੰ ਜਿੱਥੇ ਵੀ ਤੁਸੀਂ ਜਾ ਸਕੋ ਉੱਥੇ ਕਿਸੇ ਵੀ ਹੈਲਥ ਸੈਂਟਰ ਜੋ ਪੰਜਾਬ ਗਵਰਨਮੈਂਟ ਦਾ ਸੈਂਟਰ ਹੈ ਹੋਸਪਿਟਲ ਹੈ ਜਾਂ ਹੈਲਥ ਸੈਂਟਰ ਹੈ ਉੱਥੇ ਜਿੱਥੇ ਡਾਕਟਰ ਬੈਠੇ ਨੇ ਔਰ ਵੈਕਸੀਨ ਆ ਗਈ ਤੁਸੀਂ ਜਾ ਕੇ ਉੱਥੇ ਮੁਫਤ ਲਗਾ ਸਕਦੇ ਹੋ ਅਤੇ ਅੱਜ ਮੈਨੂੰ ਅਰੀਆ ਕੰਮ ਕੀਤਾ ਚੀਫ ਮਿਨਿਸਟਰ ਕੀ ਕਰ ਸਕਦਾ ਚੀਫ ਮਿਨਿਸਟਰ ਕੁਛ ਨਹੀਂ ਕਰ ਸਕਦਾ ਇਹ ਟੀਮ ਐਫਰਟ ਹੈ ਹਾਕੀ ਦੇ ਵਿੱਚ ਜਾਂ ਫੁੱਟਬਾਲ ਦੇ ਵਿੱਚ ਜਾਂ ਕ੍ਰਿਕਟ ਦੇ ਵਿੱਚ ਕੈਪਟਨ ਕਰ ਸਕਦਾ ਕੁਛ ਜਦ ਤਾਈਂ ਉਹਦੇ 10 ਬੰਦੇ ਨਾਲ ਨਾ ਉਹਦੇ ਟੀਮ ਦੇ ਵਿੱਚ ਹੋਣ ਮੇਰੇ ਇਸ ਨੂੰ ਅਗਰ ਆਪਾਂ ਨੇ ਸਾਹਮਣੇ ਸਾਰੇ ਮੇਰੇ ਅਫਸਰ ਸਾਰੇ ਮਿਨਿਸਟਰ ਸਾਹਿਬਾਨ ਸਾਰੇ ਮੇਰੇ MLA ਸਾਹਿਬਾਨ ਸਾਰੇ ਤੁਸੀਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਇਕੱਲੇ ਇਕੱਲਾ ਸਰਪੰਚ ਪੰਚ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਕੋਈ ਵੀ ਹੋਏ ਔਰ ਜਿਹੜਾ ਕੋਈ ਵੀ ਕੁਛ ਨਹੀਂ ਉਹਦਾ ਵੀ ਜ਼ਿੰਮੇਵਾਰੀ ਬਣਨੀ ਹੈ ਕਿ ਆਪਣੇ ਪਿੰਡ ਨੂੰ ਆਪਣੇ ਘਰ ਨੂੰ ਬਚਾਉਣਾ